ਸਾਗ ਕਾਨੂੰ ਲੰਮੀਆਂ ਨਿਤਾਣੀਆਂ ਸੁੱਤਿਆ ਤੂੰ ਜਾਗ ਕਾਨੂੰ ਲੰਮੀਆਂ ਨਿਤਾਣੀਆਂ ਸੁੱਤਿਆ ਤੂੰ ਜਾਗ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਸੁੱਤਿਆ ਤੂੰ ਜਾਗ ਕਾਨੂੰ ਲੰਮੀਆਂ ਨਿਤਾਣੀਆਂ ਸੁੱਤਿਆ ਤੂੰ ਜਾਗ ਛੁਪ ਗਏ ਚੰਦ ਤਾਰੇ ਸੂਰਜ ਅੱਖਾਂ ਖੋਲੀਆਂ ਛੁਪ ਗਏ ਨੇ ਚੰਦ ਤਾਰੇ ਸੂਰਜ ਅੱਖਾਂ ਖੋਲੀਆਂ ਰੱਬ ਦੇ ਪਿਆਰੇ ਪੰਛੀ ਬੋਲਦੇ ਨੇ ਬੋਲੀਆਂ ਰੱਬ ਦੇ ਪਿਆਰੇ ਪੰਛੀ ਬੋਲਦੇ ਨੇ ਬੋਲੀਆਂ ਤੂੰ ਵੀ ਉੱਠ ਜਾਗ ਪੜ ਬਾਬੇ ਦੀਆਂ ਬਾਣੀਆਂ ਤੂੰ ਵੀ ਉੱਠ ਜਾਗ ਪੜ ਬਾਬੇ ਦੀਆਂ ਬਾਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਅੱਖੀਆਂ ਨੂੰ ਖੋਲ ਜਰਾ ਛੱਡ ਦੇ ਖੁਮਾਰੀਆਂ ਅੱਖੀਆਂ ਨੂੰ ਖੋਲ ਜਰਾ ਛੱਡ ਦੇ ਖੁਮਾਰੀਆਂ ਖੁੱਲ ਗਏ ਬਾਜ਼ਾਰ ਸੌਦੇ ਲੁੱਟ ਲੈ ਵਪਾਰੀਆਂ ਓਏ ਖੁੱਲ ਗਏ ਬਾਜ਼ਾਰ ਸੌਦੇ ਲੁੱਟ ਲੈ ਵਪਾਰੀਆਂ ਗੱਠੜੀ ਸਮਾਲ ਤੇਰੀ ਸੁੱਤਿਆਂ ਬਿਹਾਣੀਆਂ ਗੱਠੜੀ ਸਮਾਲ ਤੇਰੀ ਸੁੱਤਿਆਂ ਬਿਹਾਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਸੁੱਤਿਆ ਤੂੰ ਜਾਗ ਕਾਨੂੰ ਲੰਮੀਆਂ ਨਿਤਾਣੀਆਂ ਸੁੱਤਿਆ ਤੂੰ ਜਿਸਨੇ ਵੀ ਕੋਈ ਦਾਤ ਪ੍ਰਾਪਤ ਕੀਤੀ ਹੈ ਅੰਮ੍ਰਿਤ ਵੇਲੇ ਜਾਗ ਕੇ ਹੀ ਕੁਝ ਪ੍ਰਾਪਤ ਕਰ ਸਕਿਆ ਜਿਹੜੇ ਅੰਮ੍ਰਿਤ ਵੇਲੇ ਸੁੱਤੇ ਰਹੇ ਉਹ ਸਾਰਾ ਜੀਵਨ ਮੋਹ ਮਾਇਆ ਦੀ ਨੀਂਦਰ ਵਿੱਚ ਸੁੱਤੇ ਰਹੇ ਕਦੇ ਜਾਗਣ ਦਾ ਸਮਾਂ ਹੀ ਨਾ ਮਿਲਿਆ ਕਦੀ ਉਹਨਾਂ ਦੀ ਸੁੱਤੀ ਹੋਈ ਸੁਰਤ ਨਹੀਂ ਜਾਗੀ ਜਿਹੜੇ ਅੰਮ੍ਰਿਤ ਵੇਲੇ ਨਹੀਂ ਜਾਗਦੇ ਫਰੀਦ ਦੀ ਮਾਂ ਨਿੱਕੇ ਜੇ ਫਰੀਦ ਨੂੰ ਅੰਮ੍ਰਿਤ ਵੇਲੇ ਜਗਾਇਆ ਕਰਦੀ ਸੀ ਫਰੀਦਾ ਉੱਠ ਫਰੀਦਾ ਉਜੂ ਸਾਜ ਸੁਬਾ ਨਿਮਾਜ ਗੁਜ਼ਾਰ ਆਖਿਆ ਮਾਂ ਤੂੰ ਰੋਜ਼ ਅੰਮ੍ਰਿਤ ਵੇਲੇ ਉਠਾ ਦਿੰਦੀ ਹੈ ਅੰਮ੍ਰਿਤ ਵੇਲੇ ਜਾਗ ਕੇ ਖੁਦਾ ਦੀ ਬੰਦਗੀ ਕਰਨ ਦੇ ਨਾਲ ਮਿਲਦਾ ਕੀ ਹੈ ਤਾਂ ਹੁਣ ਨਿੱਕਾ ਜਿਹਾ ਫਰੀਦ ਧੰਨ ਉਹ ਮਾਤਾਵਾਂ ਹਨ ਜੋ ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਜਗਾ ਕੇ ਕੋਈ ਨਾ ਕੋਈ ਲਾਲਚ ਦੇ ਕੇ
एक वेरा सच नाल जोड़ देंदियां हन, गुरु नाल जोड़ देंदियां हन। बेटा अमृत वेले जागन वालियां नूं खुदा शक्कर देंदा, तू जाग के तां वेख, तू मन करके जप के तां वेख। जदों बाबा फरीद ने बैठना बंदगी विच, तां पहले ही मुठ शक्कर दी भर के मुसले दे तले रख देनी मां ने। ते फरीद ने जदों बंदगी करके उठना, मुसला चुकना, तां तले शक्कर मिलनी ते बड़े मन नूं प्रसन्नता मिलनी। वही नाम जपियां बंदगी करदियां आ वेखो की मिलिया, उचारण करो श्री वाहिगुरु वाहिगुरु। क्योंकि बच्चे नूं मिठे नाल प्यार होंदा, मां ने लालच दे दे के चंगे पासे लाया। इसे लई बाबा आनंद सिंह जी महाराज क्या करदे सन, संसार विच ढाई मावां होईयां हन, एक बाबा फरीद दी मां जिसने बच्चे नूं परमार्थ वल लाया, दूसरी मां ध्रुव दी मां। जदों पिता ने गोदी तो सतेली मां ने गोदी तो उठा लिया ना पिता दी गोद विचों, ते ध्रुव जी भजदे आए अपनी मां दे पास, कहन लगे मां तू पटराणी है जां गोली है। तां मां ने देखिया के बच्चे नूं बड़ी ठोकर लगी है, कोई बच्चा खेड के भजदा आके अपने पिता दी गोदी विच बैठ जावे, ते चिड़क के कोई बाहों फड़ के उसनू गोदी विचों उठाल देवे, ते बच्चे नू कितनी ठोकर लगदी है। मां तू सवाणी है के सरीता, तू पटराणी है जां नौकरानी है। आ वेख मेरी अज ये हालत हुई है, मां समझ गई बच्चे नू ठोकर लगी है के कितना चंगा होवे हुण इसनू परमेश्वर दे वल तोर देवां, प्यार पै जावे इहदा परमेश्वर दे चरणां नाल। तां कहण लगी मैं हां ते पटराणी, पर मैं पूर्व जन्म भगती नहीं कीती, सिमरन नहीं कीता, जिस करके मैनू राजा प्यारदा नहीं। मां नाम जपियां दुश्मन मित्र हो जांदे हन, दुनिया दे सारे राज भाग सब प्रकृति मित्र बन जांदी है। हाँ बेटा, जिहड़े नाम जपदे हन उहनां नूं सारा ही जगत पूजदा है, आदर करदा है। तां फिर मां मैं हुण नाम ही जपांगा, उचारण करो श्री वाहिगुरु। ते फिर ऐसा नाम जपिया, ऐसी उग्र भगती कीती के सारे ब्रह्मंड दे तारे ध्रुव तारे दी परिक्रमा कर रहे हन। यह है सिमरन दा फल, अमृत वेले जाग के इशनान करके नितनेम करन दा फल। अद्धी मां गोपी चंद दी, जिसने अपने पुत्र नूं तोरिया तां सही परमार्थ वल, पर फिर मोह जाग पिया, फिर उसनू बुला लिया, उचारण करो श्री वाहिगुरु। तो वह मातावां धनता दे योग हन जो अपने बच्चियां नूं परमार्थ वल जोड़दियां हन। आख्या साहब जिन्हां दे जागदे नफर की सोने नाल, जिदा साहब जाग रहा है ते फिर सेवक होके सुता होया है। इको सतगुर जागता, सतगुर जाग रहा होवे, गुरु का सिख अमृत वेले सुता होवे, तां फिर सिख कादा है भाई। महापुरख क्या करदे सन, गुरसिखी दी पहली पौड़ी पहली जमात है अमृत वेले जाग के इशनान करके नितनेम करना जपना श्री वाहिगुरु। ए पहली पौड़ी, जेड़ा पहली जमात विच नहीं बैठा ओ भाई अगे की डिग्री हासिल करेगा। इसलिए सुत्या तू जाग, क्यों मोह माया दी नींदर विच सुता होया, आवेख जेड़े जागे हन ओ किथे पहुंच गए। बाबा फरीद खुदा दा रूप हो गए अमृत वेले जाग के जपन दे नाल। जिन्हें भी कोई दात प्राप्त कीती है उसने भाई अमृत वेले जाग के कीती है। अपने मन दे मगर नहीं लगना, मन नूं अपने मगर लाउणा है।
ਕਿਉਂਕਿ ਮਨ ਦਾ ਸੁਭਾਵ ਹੈ ਜਿਹੜੇ ਮਨ ਦੇ ਮਗਰ ਲੱਗੇ ਹਨ ਉਹ ਨਰਕਾਂ ਤੋਂ ਜਾਣੋ ਬਚ ਨਹੀਂ ਸਕੇ, ਕਿਉਂਕਿ ਮਨ ਨੇ ਤਾਂ ਬਈ ਨਰਕਾਂ ਵੱਲ ਹੀ ਲੈ ਜਾਣਾ, ਮਨ ਨੇ ਤਾਂ ਮਾੜੀ ਹੀ ਸਲਾਹ ਦੇਣੀ ਹੈ। ਇਸ ਲਈ ਹਜ਼ੂਰ ਕਹਿੰਦੇ ਨੇ ਮਨ ਦੇ ਮਗਰ ਨਾ ਲੱਗ, ਮਗਰ ਲੱਗ ਗੁਰੂ ਦੇ, ਅਤੇ ਮਨ ਨੂੰ ਆਪਣੇ ਮਗਰ ਲਾ। ਆ ਮਹਾਂਪੁਰਖ ਸਰਦੀ ਦੇ ਵਿੱਚ ਇਸ਼ਨਾਨ ਰੋਜ਼ ਕਰਕੇ ਅੰਮ੍ਰਿਤ ਵੇਲੇ ਨਿਰੰਕਾਰ ਦੇ ਚਰਨਾਂ ਵਿੱਚ ਜੁੜਿਆ ਕਰਦੇ ਸਨ। ਅਤੇ ਇੱਕ ਦਿਨ ਉਹਨਾਂ ਦਾ ਮਨ ਕਹਿਣ ਲੱਗਾ ਬਈ ਸਾਧ ਭਲੇ ਅਣ ਨਾਤਿਆਂ, ਅੱਜ ਇਸ਼ਨਾਨ ਕਰਨ ਦੀ ਕੀ ਲੋੜ ਹੈ, ਇਤਨਾ ਕੱਕਰ ਪੈ ਰਿਹਾ ਹੈ, ਇਤਨਾ ਠੰਡਾ ਜਲ ਹੈ, ਅਤੇ ਗ੍ਰਸਤੀਆਂ ਨੂੰ ਇਸ਼ਨਾਨ ਦੀ ਲੋੜ ਆਉਂਦੀ ਹੈ, ਮਹਾਂਪੁਰਖਾਂ ਨੂੰ ਕੀ ਲੋੜ ਹੈ, ਅੱਜ ਨਾ ਨਾਤੇ ਤਾਂ ਕੀ ਫਰਕ ਪੈ ਜਾਏਗਾ। ਮਹਾਂਪੁਰਖ ਜਿਨ੍ਹਾਂ ਦੀ ਸੁਰਤ ਜਾਗਦੀ ਸੀ ਸਮਝ ਗਏ ਬਈ ਅੱਜ ਮਨ ਸਾਨੂੰ ਹੋੜ ਰਿਹਾ ਇਸ਼ਨਾਨ ਤੋਂ, ਕੱਲ੍ਹ ਸਾਨੂੰ ਨਿਤਨੇਮ ਤੋਂ ਹੀ ਹੋੜੇਗਾ, ਅਤੇ ਪਤਾ ਨਹੀਂ ਫਿਰ ਕਿੱਧਰ ਲੈ ਜਾਵੇ। ਇਸ ਲਈ ਜਿਹੜਾ ਕੰਬਲ ਕੀਤਾ ਸੀ ਨਾ, ਆਪਣੇ ਉੱਪਰ ਕੰਬਲੀ ਕੀਤੀ ਹੋਈ ਸੀ, ਉਸ ਸਮੇਤ ਜਾ ਕੇ ਠੰਡੇ ਜਲ ਦੇ ਵਿੱਚ ਬਹਿ ਗਏ ਅਤੇ ਮਨ ਰੌਲਾ ਪਾਉਣ ਲੱਗਾ, ਉਹ ਮੈਨੂੰ ਬੜੀ ਠੰਡ ਲੱਗ ਰਹੀ ਹੈ, ਇਹ ਕੀ ਕੀਤਾ ਜੇ। ਅਤੇ ਮਹਾਂਪੁਰਖ ਕਹਿੰਦੇ ਨੇ ਇਹ ਮੇਰੇ ਮਨ, ਹੁਣ ਦੱਸ ਹੁਣ ਤੂੰ ਕਦੇ ਮੋੜੇਗਾ ਇਸ਼ਨਾਨ ਤੋਂ। ਤੋ ਇਸ ਲਈ ਮਨ ਦੇ ਮਗਰ ਨਹੀਂ, ਮਨ ਨੂੰ ਆਪਣੇ ਮਗਰ ਲਾਉਣਾ, ਕਿਉਂਕਿ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ। ਸੁੱਤਿਆ ਤੂੰ ਜਾਗ ਕੰਨ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ ਕੰਨ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ ਹੱਥ ਨਹੀਂ ਘੜੀਆਂ ਮੁੜ ਕੇ ਹੱਥ ਨਹੀਂ, ਸੁੱਤਿਆ ਤੂੰ ਜਾਗ ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ। ਸਵੇਰੇ ਪਾਉਂਦੀ ਚੱਲ ਪਏ ਸਰਾਵਾਂ ਦੇ, ਉੱਠ ਕੇ ਸਵੇਰੇ ਪਾਉਂਦੀ ਚੱਲ ਪਏ ਸਰਾਵਾਂ ਦੇ, ਕੂੜੇ ਭਰ ਵਾਸੇ ਹੁੰਦੇ ਬਦਲਾਂ ਦੀ ਛਾਵਾਂ ਦੇ, ਕੂੜੇ ਭਰ ਵਾਸੇ ਹੁੰਦੇ ਬਦਲਾਂ ਦੀ ਛਾਵਾਂ ਦੇ, ਔਖੀਆਂ ਨੇ ਪ੍ਰੇਮ ਦੀਆਂ ਮੰਜ਼ਿਲਾਂ ਮੁਕਾਣੀਆਂ, ਔਖੀਆਂ ਨੇ ਪ੍ਰੇਮ ਦੀਆਂ ਮੰਜ਼ਿਲਾਂ ਮੁਕਾਣੀਆਂ, ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ, ਸਵਾਸ ਨੇ ਅਮੋਲ ਤੇਰੇ ਐਵੇਂ ਪਏ ਜਾਉਂਦੇ, ਸਵਾਸ ਨੇ ਅਮੋਲ ਤੇਰੇ ਐਵੇਂ ਪਏ ਜਾਉਂਦੇ, ਜਨਮ ਮਨੁੱਖਾ ਇਹਨੂੰ ਦੇਵਤੇ ਵੀ ਜਾਉਂਦੇ, ਇਹਦਾ ਅਮੋਲਕ ਜਿਸਨੂੰ ਬੈਕੁੰਠ ਵਿੱਚ ਬਹਿ ਕੇ ਦੇਵਤੇ ਵੀ ਚਾਹੁੰਦੇ ਹਨ, ਹੇ ਨਿਰੰਕਾਰ ਸਾਨੂੰ ਕਿਰਪਾ ਕਰਕੇ ਮਨੁੱਛਾ ਜਨਮ ਬਖਸ਼, ਅਸੀਂ ਤੇਰਾ ਸਿਮਰਨ ਕਰੀਏ ਤੇਰਾ ਨਾਮ ਜਪੀਏ। ਸੋਚਣ ਦੀ ਗੱਲ ਹੈ ਕਿ
ਕਿ ਬੈਕੁੰਠ ਵਿੱਚ ਬੈਠਿਆਂ ਹੋਇਆਂ ਨੂੰ ਕੀ ਲੋੜ ਹੈ ਮਨੁੱਛਾ ਜਨਮ ਮੰਗਣ ਦੀ। ਅਤੇ ਪਿਆਰੀ ਸਾਧ ਸੰਗਤ, ਜਿੱਥੇ ਉਹ ਬੈਠੇ ਹਨ ਨਾ, ਉਹ ਕਰਮ ਭੂਮੀ ਨਹੀਂ ਹੈ। ਜਿੱਥੇ ਅਸੀਂ ਵਿਚਰ ਰਹੇ ਹਾਂ ਨਾ, ਇਹ ਕਰਮ ਭੂਮੀ ਹੈ। ਜਿਹੋ ਜਿਹਾ ਕੋਈ ਬੀਜ ਬੋਂਦਾ, ਉਹੋ ਜਿਹੇ ਫਲ ਕੱਟਦਾ। ਜਿਸਨੇ ਵੀ ਇੱਥੇ ਆ ਕੇ ਨਾਮ ਜਪਿਆ, ਸੇਵਾ ਸਿਮਰਨ ਪਰਉਪਕਾਰੀ ਜੀਵਨ ਬਤੀਤ ਕੀਤਾ, ਉਹ ਨਿਰੰਕਾਰ ਦੇ ਚਰਨਾਂ ਵਿੱਚ ਲੀਨ ਹੋਇਆ, ਜਨਮ ਮਰਨ ਤੋਂ ਰਹਿਤ ਹੋਇਆ, ਸਵਰਗ ਵਿੱਚ ਕੇਵਲ ਆਪਣੇ ਪੁੰਨਾਂ ਦੀ ਪ੍ਰਾਪਤੀ ਕਰਕੇ ਮਨੁੱਖ ਰਹਿੰਦਾ। ਜਦੋਂ ਪੁੰਨ ਖਤਮ ਹੋ ਜਾਣ ਤਾਂ ਗਿਰਾਏਮਾਨ ਕੀਤਾ ਜਾਂਦਾ। ਇਸ ਲਈ ਦੇਵਤੇ ਚਾਹੁੰਦੇ ਹਨ ਕਿ ਹੇ ਨਿਰੰਕਾਰ, ਐਸਾ ਨਾ ਹੋਵੇ ਸਾਡੇ ਪੁੰਨ ਖਤਮ ਹੋ ਜਾਣ ਅਤੇ ਅਸੀਂ ਗਿਰਾਏਮਾਨ ਕੀਤੇ ਜਾਈਏ, ਕਿਸੇ ਥਾਂ ਜੋਗੇ ਨਾ ਰਹੀਏ। ਸਾਡੇ 'ਤੇ ਕਿਰਪਾ ਕਰ, ਸਾਨੂੰ ਮਨੁੱਛਾ ਜਨਮ ਬਖਸ਼। ਤੇਰੀ ਸਾਜੀ ਹੋਈ ਸ੍ਰਿਸ਼ਟੀ ਦੀ ਸੇਵਾ ਕਰਕੇ, ਸਿਮਰਨ ਕਰਕੇ ਅਸੀਂ ਆਪਣੇ ਹੋਰ ਪੁੰਨ ਵਧਾਈਏ, ਹੋਰ ਤੇਰੀ ਵਡੇਰੇ ਵੱਡੀ ਪ੍ਰਸੰਨਤਾ ਪ੍ਰਾਪਤ ਕਰਕੇ ਤੇਰਾ ਪਿਆਰ ਪ੍ਰਾਪਤ ਕਰੀਏ। ਇਸ ਲਈ ਸਵਾਸ ਅਮੋਲ ਨੇ ਮਨੁੱਖ ਦੇ, ਲੱਖੀ ਵੀ ਹੱਥ ਨਹੀਂ ਆਉਂਦੇ। ਕੋਈ ਲੱਖਾਂ ਦੀ ਡੇਰੀ ਲਾ ਦੇਵੇ, ਉਹਦੇ ਬਦਲੇ ਇੱਕ ਸਵਾਸ ਵੀ ਮਿਲਦਾ ਨਹੀਂ। ਪਰ ਇਹ ਮਨੁੱਖ, ਤੂੰ ਏਡੇ ਹੀਰੇ ਲਾਲਾਂ ਤੋਂ ਵੀ ਮਹਿੰਗੇ ਸਵਾਸਾਂ ਦੇ ਨਾਲ ਤੂੰ ਨਾਮ ਦੇ ਲਾਲਾਂ ਦਾ ਵਣਜ ਕਰਨਾ ਸੀ, ਪਰ ਤੂੰ ਕਿਵੇਂ ਇਹ ਲਾਲ ਕੌਡੀਆਂ ਦੇ ਬਦਲੇ ਗਵਾਈ ਜਾ ਰਿਹਾ। ਕਾਚ ਬਾਦਰੇ ਲਾਲ ਖੋਈ ਹੈ, ਫਿਰ ਇਹ ਅਵਸਰ ਕਦ ਲਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਹਨ ਕਿ ਇਹ ਮਨੁੱਖ, ਤੂੰ ਕੱਚ ਦੇ ਵੱਟੇ ਲਾਲ ਖੋਈ ਆਉਣਾ। ਦੁਨੀਆਂ ਦੇ ਪਦਾਰਥ, ਦੁਨੀਆਂ ਦੇ ਧੰਦੇ, ਧਨ ਦੌਲਤ, ਇਹ ਟੁੱਟੇ ਹੋਏ ਕੱਚ ਦੀ ਨਿਆਈ ਹਨ। ਤੇ ਅਮੋਲਕ ਲਾਲ ਤੂੰ ਇੱਧਰ ਲਾ ਕੇ, ਧੰਦਿਆਂ ਵਿੱਚ ਲਾ ਕੇ ਸਮਾਂ ਆਪਣਾ ਜ਼ਾਇਆ ਕੀਤੀ ਆਉਣਾ। ਇਸ ਲਈ ਭਾਈ ਫਿਰ ਇਹ ਅਵਸਰ ਕਦ ਲਾਂ। ਹਜ਼ੂਰ ਕਹਿੰਦੇ ਨੇ ਫਿਰ ਇਹ ਅਵਸਰ ਮਿਲਣ ਵਾਲਾ ਨਹੀਂ ਹੈ। ਸੰਭਾਲ ਲੈ ਇਸ ਨੂੰ, ਇਸ ਗੱਠੜੀ ਨੂੰ ਸੰਭਾਲ ਲੈ। ਜਦੋਂ ਸਵਾਸਾਂ ਦੀ ਗੱਠੜੀ ਤੇਰੀ ਚੋਰੀ ਹੋ ਗਈ ਨਾ, ਇਹ ਫਿਰ ਮਿਲਣ ਵਾਲੀ ਨਹੀਂ ਹੈ। ਇਸ ਲਈ ਸੁੱਤਿਆ ਤੂੰ ਜਾਗ, ਕਾਹਨੂੰ ਲੰਮੀਆਂ ਨੇ ਤਾਣੀ। ਜਿਹੜਾ ਮਨੁੱਖ ਜਾਗਦਾ ਹੋਵੇ ਨਾ, ਉਹਦੇ ਘਰ ਨੂੰ ਕੋਈ ਨਹੀਂ ਲੁੱਟ ਸਕਦਾ, ਹਮੇਸ਼ਾ ਸੁੱਤੇ ਹੋਏ ਲੁੱਟੀ ਜਾਂਦੇ। ਇਹ ਮਨੁੱਖ, ਤੇਰਾ ਜੀਵਨ ਵੀ ਇੱਕ ਅੰਮ੍ਰਿਤ ਵੇਲਾ ਹੈ। 84 ਲੱਖ ਜੂਨ ਵਿੱਚੋਂ ਉੱਤਮ ਜੂਨ, ਅੰਮ੍ਰਿਤ ਵੇਲਾ ਰੂਪੀ ਤੈਨੂੰ ਇਹ ਮਨੁੱਛਾ ਜਨਮ ਮਿਲਿਆ। ਤੂੰ ਅੰਮ੍ਰਿਤ ਵੇਲੇ ਨਾਲ ਪਿਆਰ ਕਰ, ਅੰਮ੍ਰਿਤ ਵੇਲੇ ਜਾਗ, ਤੇਰਾ ਲੋਕ ਵੀ ਸੁਖੀ ਹੋਵੇ, ਤੇਰਾ ਪਰਲੋਕ ਵੀ ਸੁਹੇਲਾ ਹੋ ਜਾਵੇ। ਇਸ ਲਈ ਸੁੱਤਿਆ ਤੂੰ ਜਾਗ। ਸੁੱਤਿਆ ਤੂੰ ਜਾਗ, ਲੰਮੀਆਂ ਨੇ ਤਾਣੀਆਂ। ਸੁੱਤਿਆ ਤੂੰ ਜਾਗ, ਲੰਮੀਆਂ ਨੇ ਤਾਣੀਆਂ। ਸੁੱਤਿਆ ਤੂੰ ਜਾਗ, ਬੀਤੀਆਂ ਨੇ ਘੜੀਆਂ, ਮੁੜ ਕੇ ਹੱਥ ਨਹੀਂ ਆਉਣੀਆਂ। ਬੀਤੀਆਂ ਨੇ ਘੜੀਆਂ, ਮੁੜ ਕੇ ਹੱਥ ਨਹੀਂ ਆਉਣੀਆਂ। ਸੁੱਤਿਆ ਤੂੰ ਜਾਗ, ਲੰਮੀਆਂ ਨੇ ਤਾਣੀਆਂ। ਸੁੱਤਿਆ ਤੂੰ ਜਾਗ, ਸਵਾਸ ਨੇ ਅਮੋਲ ਤੇਰੇ ਐਵੇਂ ਪਏ ਜਾਉਂਦੇ। ਸਵਾਸ ਨੇ ਅਮੋਲ ਤੇਰੇ ਐਵੇਂ ਪਏ ਜਾਉਂਦੇ। ਜਨਮ ਮਨੁੱਖਾਏ ਨੂੰ ਦੇਵਤੇ ਵੀ ਜਾਉਂਦੇ। ਜਨਮ ਮਨੁੱਖਾਏ ਨੂੰ ਦੇਵਤੇ ਵੀ ਜਾਉਂਦੇ। ਮੂਰਖਾ ਤੂੰ ਇਸ ਦੀਆਂ ਕੀਮਤਾਂ ਨਾ ਜਾਣੀਆਂ। ਮੂਰਖਾ ਤੂੰ ਇਸ ਦੀਆਂ ਕੀਮਤਾਂ ਨਾ
ਜਾਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ ਸੁੱਤਿਆ ਤੂੰ ਜਾਗ ਕਾਨੂੰ ਲੰਮੀਆਂ ਨੇ ਤਾਣੀਆਂ ਸੁੱਤਿਆ ਤੂੰ ਜਾਗ ਕਬੀਰ ਜੀ ਬੜੇ ਯਤਨ ਕੀਤੇ ਕਿ ਰਾਮਾਨੰਦ ਜੀ ਉਪਦੇਸ਼ ਦੇਣ ਕਿਉਂਕਿ ਗੁਰੂ ਤੋਂ ਬਿਨਾਂ ਗਤ ਨਹੀਂ ਹੈ ਗੁਰੂ ਕੀ ਮੋਹਰ ਨਹੀਂ ਲਗਵਾਈ ਗੁਰੂ ਵਾਲਾ ਨਹੀਂ ਬਣਿਆ ਤਾਂ ਇਹਦੇ ਜਪਾਂ ਤਪਾਂ ਨੂੰ ਕਦੀ ਫਲ ਨਹੀਂ ਲੱਗਦਾ ਉਚਾਰਨ ਕਰੋ ਸ੍ਰੀ ਵਾਹਿਗੁਰੂ ਪੁੱਛਿਆ ਕਿਸੇ ਨੂੰ ਭਾਈ ਰਾਮਾਨੰਦ ਜੀ ਮੈਨੂੰ ਸ਼ੂਦਰ ਸਮਝ ਕੇ ਉਪਦੇਸ਼ ਨਹੀਂ ਦਿੰਦੇ ਕੋਈ ਦੱਸੋ ਕਿਸ ਵੇਲੇ ਉਹਨਾਂ ਦਾ ਮਿਲਾਪ ਹੋ ਸਕਦਾ ਤਾਂ ਪਿਆਰ ਵਾਲਿਆਂ ਨੇ ਦੱਸਿਆ ਬਈ ਅੰਮ੍ਰਿਤ ਵੇਲੇ ਜਾਂਦੇ ਹਨ ਇਸ਼ਨਾਨ ਕਰਨ ਨਦੀ 'ਤੇ ਉਸ ਵੇਲੇ ਤੇਰਾ ਮਿਲਾਪ ਹੋ ਸਕਦਾ ਕੋਈ ਕਾਰਨ ਲੱਭ ਲੈ ਤਾਂ ਜਿੱਥੋਂ ਦੀ ਰਾਮਾਨੰਦ ਜੀ ਲੰਘਿਆ ਕਰਦੇ ਸਨ ਉੱਥੇ ਕਬੀਰ ਜੀ ਜਾ ਕੇ ਲੰਮੇ ਪੈ ਗਏ ਜਦੋਂ ਲੰਮੇ ਪਏ ਰਾਮਾਨੰਦ ਜੀ ਆਏ ਤੇ ਪੈਰ ਦੀ ਟੁੰਬ ਜਦੋਂ ਵੱਜੀ ਤਾਂ ਮੁੱਖ ਤੋਂ ਸੁਭਾਵਕ ਨਿਕਲਿਆ ਰਾਮ ਕੇ ਰਾਮ ਕਹੋ ਰਾਮ ਕੇ ਪਿਆਰੇ ਰਾਮ ਕਹੋ ਇਹ ਸੌਣ ਦਾ ਵੇਲਾ ਨਹੀਂ ਇਹ ਤਾਂ ਜਾਗ ਕੇ ਸਿਮਰਨ ਕਰਨ ਦਾ ਵੇਲਾ ਹੈ ਅੰਮ੍ਰਿਤ ਵੇਲੇ ਸੱਚਖੰਡ ਦੇ ਦੁਆਰ ਖੁੱਲ੍ਹੇ ਹੁੰਦੇ ਹਨ ਗੁਰੂ ਉਡੀਕ ਰਿਹਾ ਹੁੰਦਾ ਕਿ ਕੌਣ ਆ ਰਿਹਾ ਬਈ ਕਿਹੜਾ ਜਾਗ ਰਿਹਾ ਅਤੇ ਫਿਰ ਵੱਡੀਆਂ ਬਖਸ਼ਿਸ਼ਾਂ ਹੁੰਦੀਆਂ ਹਨ ਅੰਮ੍ਰਿਤ ਵੇਲੇ ਜਾਗਣ ਵਾਲਿਆਂ ਨੂੰ ਜਦੋਂ ਰਾਮਾਨੰਦ ਜੀ ਦੇ ਮੁਖ ਤੋਂ ਇਹ ਨਿਕਲਿਆ ਰਾਮ ਕੇ ਰਾਮ ਕਹੋ ਤਾਂ ਫਿਰ ਬੈਠ ਗਏ ਜਪਣ ਲਈ ਅਤੇ ਐਸਾ ਜਪਿਆ ਜਪ ਜਪ ਕੇ ਰਾਮ ਦਾ ਰੂਪ ਹੀ ਹੋ ਗਏ ਰਾਮਾਨੰਦ ਜੀ ਸੇਵਾ ਕਰਿਆ ਕਰਦੇ ਸਨ ਠਾਕਰਾਂ ਦੀ ਅੰਤਰੀਵ ਅੰਤਰੀਵ ਭਾਵ ਦੇ ਨਾਲ ਠਾਕਰਾਂ ਦਾ ਇਸ਼ਨਾਨ ਕਰਾਉਣਾ ਬਸਤਰ ਪਹਿਨਾਉਣੇ ਗਹਿਣੇ ਪਹਿਨਾਉਣੇ ਪੂਜਾ ਕਰਨੀ ਕਿਉਂਕਿ ਮਨ ਕਰਕੇ ਕੀਤੀ ਹੋਈ ਕੋਈ ਵੀ ਪੂਜਾ ਜਿਹੜੀ ਹੈ ਉਹ ਥਾਂ ਪੈਂਦੀ ਹੈ ਲੋਕ ਵਿਖਾਵਾ ਨਾ ਹੋਵੇ ਪਖੰਡ ਨਾ ਹੋਵੇ ਮਨ ਕਰਕੇ ਕੀਤੀ ਹੋਈ ਸੇਵਾ ਸਿਮਰਨ ਇਹ ਥਾਂ ਪੈਂਦਾ ਹੈ ਇੱਕ ਵਾਰੀ ਰਾਮਾਨੰਦ ਜੀ ਅਨੁਭਵ ਕਰਕੇ ਅੰਤਰੀਵ ਭਾਵ ਦੇ ਨਾਲ ਠਾਕਰਾਂ ਦਾ ਇਸ਼ਨਾਨ ਕਰਾਇਆ ਬਸਤਰ ਪਹਿਨਾਏ ਗਹਿਣੇ ਪਹਿਨਾਏ ਪਰ ਆਪ ਨੂੰ ਕੰਠੀ ਪਾਣੀ ਭੁੱਲ ਗਈ ਜਦੋਂ ਕੰਠੀ ਪਾਣੀ ਭੁੱਲ ਗਈ ਤਾਂ ਫਿਰ ਮਨ ਵਿੱਚ ਸੋਚਦੇ ਹਨ ਭਾਈ ਹੁਣ ਮੁਟਕ ਲਹਾ ਕੇ ਜੇ ਕੰਠੀ ਪਾਈਏ ਤਾਂ ਵੀ ਸੇਵਾ ਅਧੂਰੀ ਜੇ ਕੰਠੀ ਨਹੀਂ ਪਾਉਂਦੇ ਭਗਵਾਨ ਦੇ ਗੱਲ ਵਿੱਚ ਤਾਂ ਵੀ ਸੇਵਾ ਅਧੂਰੀ ਹੈ ਕਿਵੇਂ ਕਰੀਏ ਤਾਂ ਬਾਹਰ ਕਬੀਰ ਜੀ ਬੈਠੇ ਸਨ ਸਮਾਧੀ ਵਿੱਚ ਸਥਿਤ ਸਨ ਔਰ ਕਹਿਣ ਲੱਗੇ ਗੁਰੂ ਦੇਵ ਕੰਠੀ ਦਾ ਬੀੜਾ ਖੋਲ੍ਹ ਕੇ ਪਾ ਦਿਓ ਨਾ ਭਗਵਾਨ ਨੂੰ ਉਚਾਰਨ ਕਰੋ ਸ੍ਰੀ ਵਾਹਿਗੁਰੂ ਰਾਮਾਨੰਦ ਜੀ ਹੈਰਾਨ ਹੋ ਗਏ ਬਈ ਬੂਹੇ ਬੰਦ ਹਨ ਅਤੇ ਮੈਂ ਪ੍ਰਤੱਖ ਸੇਵਾ ਵੀ ਨਹੀਂ ਕਰ ਰਿਹਾ ਅੰਤਰੀਵ ਭਾਵ ਦੇ ਨਾਲ ਅਨੁਭਵ ਦੇ ਨਾਲ ਸਭ ਕੁਛ ਭਗਵਾਨ ਦੀ ਸੇਵਾ ਕਰ ਰਿਹਾ ਅਤੇ ਮੇਰੇ ਹਿਰਦੇ ਨੂੰ ਵਾਚਣ ਵਾਲਾ ਕੌਣ ਆ ਗਿਆ ਬਾਹਰ ਜਦੋਂ ਬੂਹਾ ਖੋਲ੍ਹਿਆ ਕਬੀਰ ਜੀ ਨੂੰ ਵੇਖਿਆ ਕਿਹਾ ਤੂੰ ਕਿੱਥੋਂ ਪਾਈ ਹੈ ਬਈ ਇਹ ਕਬੀਰ ਜੀ ਨੇ ਚਰਨ ਪਕੜ ਲਏ ਗਰੀਬ ਨਿਵਾਜ ਤੇਰੇ ਦਰ ਤੋਂ ਪਾਈ ਹੈ ਅਸੀਂ ਤਾਂ ਬਾਈ ਤੈਨੂੰ ਕਦੇ ਦੇਖਿਆ ਉਪਦੇਸ਼ ਨਹੀਂ ਦਿੱਤਾ ਕਦੇ ਮਹਾਰਾਜ ਚੇਤੇ ਕਰੋ ਇੱਕ ਵਾਰੀ ਇਸ਼ਨਾਨ ਕਰਨ ਜਾ ਰਹੇ ਸੀ ਤੇ ਰਸਤੇ ਵਿੱਚ ਇੱਕ ਮਨੁੱਖ ਸੁੱਤਾ ਹੋਇਆ ਸੀ ਜਿਹਨੂੰ ਤੁਸੀਂ ਕਿਹਾ ਸੀ ਰਾਮ ਕੇ ਰਾਮ ਕਹੋ ਅਤੇ ਬਸ ਉਹ ਤੁਹਾਡਾ ਉਪਦੇਸ਼ ਹੀ ਤਾਂ ਸੀ ਜਿਸ ਨੇ ਐਡੇ ਰੰਗ ਭਾਗ ਲਾ ਦਿੱਤੇ ਹਨ ਇਸੇ ਲਈ ਬਾਬਾ ਜੀ ਬਾਬਾ ਆਨੰਦ ਸਿੰਘ ਜੀ ਮਹਾਰਾਜ ਕਿਆ ਕਰਦੇ ਸਨ ਬਈ
ਪਹਿਲਾਂ ਸਿੱਖ ਦੀ ਕਮਾਈ ਨੂੰ ਫੁੱਲ ਲੱਗਦੇ ਹਨ। ਆ ਜਿਹੜੇ ਰਾਤ ਨੂੰ ਸਤਸੰਗ ਵਿੱਚ ਜਾ ਕੇ ਜੁੜਦੇ ਹਨ ਉਹਨਾਂ ਦੀ ਕਮਾਈ ਨੂੰ ਫੁੱਲ ਲੱਗ ਜਾਂਦੇ ਹਨ। ਅਤੇ ਫਿਰ ਜਿਹੜੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਾਗ ਕੇ ਗੁਰੂ ਚਰਨਾਂ ਵਿੱਚ ਜੁੜਦੇ ਹਨ ਉਹ ਫਲ ਪ੍ਰਾਪਤ ਕਰਦੇ ਹਨ। ਪਹਿਲੀ ਰਾਤੀ ਫੁੱਲੜਾ ਫਲ ਵੀ ਪਿੱਛਾ ਰਾਤ, ਪਰ ਮਿਲਦਾ ਕਿਹਨਾਂ ਨੂੰ ਹੈ ਆਖਿਆ ਜੋ ਜਾਗਣ ਲਹਿਣ ਸੇ ਸਾਈਂ ਕਿੰਨੋਂ ਦਾ। ਜਿਹੜੇ ਜਾਗਦੇ ਹਨ ਬਈ ਇਹ ਦਾਤਾਂ ਤਾਂ ਉਹਨਾਂ ਨੂੰ ਹੀ ਪ੍ਰਾਪਤ ਹੁੰਦੀਆਂ ਹਨ। ਸੋ ਜਿਸ ਨੇ ਵੀ ਪਾਇਆ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪ ਕੇ ਸੇਵਾ ਕਰਕੇ ਹੀ ਪ੍ਰਾਪਤੀ ਹੋਈ ਹੈ। ਇਸ ਲਈ ਸੁੱਤਿਆ ਤੂੰ ਜਾਗ, ਸੁੱਤਿਆ ਤੂੰ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ, ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ, ਬੀਤੀਆਂ ਨੇ ਘੜੀਆਂ ਮੁੜ ਕੇ ਹੱਥ ਨਹੀਂ ਆਉਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ ਜਾਗ, ਕਾਨੂੰ ਲੰਮੀਆਂ ਨੇ ਤਾਣੀਆਂ, ਸੁੱਤਿਆ ਤੂੰ